ਬਿਸਮਿਲ੍ਲਾਹਿਰਰਹਿਮਾਨਿਰਰਹੀਮ अस्सलाम वालेकुम। किदा मेरा वधिया, मैं बहुत वधिया। उम्मीद है तुसी वधिया होवोगे। ते जिवें ही सर्दियां दी स्टार्टिंग हुई है, हर बंदा बीमार, नज़ला, जुकाम, खांसी, बुखार, हल्का फुल्का बुखार ते दर्द जिस्म दे अंदर। अगर हल्का फुल्का तुहानू बुखार है ते खांसी है, जुकाम है, तुसी अगर टाइम दे नाल डॉक्टर दे कोल नहीं जांदे ते वो बुखार आस्ता आस्ता तुहाडे जोड़ां दे विच वड़ जांदा ते तुहानू मलेरिया भी हो सकता और टाइफाइड भी हो सकता है। इसलिए सब तो पहले कोशिश करया करो कि डॉक्टर नाल राबता करया करो। लेकिन जुकाम और खांसी जदों होवे इहदा फौरी इंजैक्शन तुसी बिल्कुल नहीं लवाना। इहदे फौरी आराम ते आ जाएगा, तुहानू खांसी भी रुक जाएगी, जुकाम भी रुक जाएगा, लेकिन ਉਹਦੇ साइड इफेक्ट बाद ਚ ਤੁਹਾਨੂੰ पता ਚੱਲਣਗੇ, ਉਹਦਾ बहुत ज़्यादा नुकसान ਹੁੰਦਾ है। इसलिए ਤੁਹਾਡੇ ਖਿਦਮਤ ਦੇ ਵਿੱਚ एक ऐसा टोटका लैके आया। इस तो पहले मैं एक वीडियो ਦੇ ਵਿੱਚ दीमक ਦਾ टोटका लैके आया सां और बहुत ही अजमुदा दीमक ਦਾ टोटका ਤੁਸੀਂ ਮੇਰੇ ਚੈਨਲ ਦੇ ਵਿੱਚ ਜਾ ਕੇ ਵੀਡੀਓ ਤੇ ਵੇਖ ਸਕਦੇ ਹੋ ਤੇ ਉਹ ਬਹੁਤ ਹੀ ਕਾਰਾਮਦ ਸੀ। ਮੈਨੂੰ ਖੁਦ ਨੂੰ ਜਦੋਂ ਕੋਈ ਟੋਟਕੇ ਦੀ ਜ਼ਰੂਰਤ ਪੈਂਦੀ ਹੈ, ਮੈਂ ਉਹਦੇ ਉੱਤੇ ਪਹਿਲੇ ਸਰਚ ਕਰਨਾ, ਫਿਰ ਉਹਨੂੰ ਜਦੋਂ 100% ਉਹਦਾ ਰਿਜ਼ਲਟ ਆਉਂਦਾ ਫਿਰ ਮੈਂ ਉਹਦੀ ਵੀਡੀਓ ਬਣਾ ਕੇ ਤੇ ਅਪਲੋਡ ਕਰਨਾ। ਮੈਂ ਦੀਮਕ ਦੀ ਸਾਡੇ ਘਰ ਦੇ ਵਿੱਚ ਦੀਮਕ ਆ ਗਈ, ਉਹਦਾ ਮੈਂ ਟੋਟਕਾ ਬਣਾਇਆ, ਟੋਟਕਾ ਬਣਾ ਕੇ ਉਹ ਅਜ਼ਮਾ ਕੇ ਉਸ ਤੋਂ ਬਾਅਦ ਮੈਂ ਉਹਦੀ ਵੀਡੀਓ ਬਣਾ ਕੇ ਤੇ ਅਪਲੋਡ ਕੀਤੀ ਚੈਨਲ ਦੇ ਉੱਤੇ। ਇਸ ਲਈ ਹੁਣ ਮੌਸਮ ਖਰਾਬ ਹੋਇਆ, ਮੇਰੀ ਆਪਣੀ ਤਬੀਅਤ ਖਰਾਬ ਹੋਈ, ਜਿਨ੍ਹਾਂ ਦੇ ਬੰਦ ਨੱਕ नहीं खुलते, साह लैन दे विच प्रॉब्लम हुंदी है, खांसी है, हल्का फुल्का बुखार है, ਉਹਦੇ ਵਾਸਤੇ ਹੁਣ ਪਰੇਸ਼ਾਨ ਹੋਣ ਦੀ ਬਿਲਕੁਲ ਜ਼ਰੂਰਤ ਨਹੀਂ, ਕਿਉਂਕਿ ਉਹਦੇ ਵਾਸਤੇ ਮੈਂ ਇੱਕ ਐਸਾ ਟੋਟਕਾ ਲੈ ਕੇ ਆਇਆ ਜਿਹੜਾ ਘਰ ਦੇ ਵਿੱਚ ਆਸਾਨੀ ਤੁਸੀਂ ਤਿਆਰ ਕਰ ਸਕਦੇ ਹੋ ਔਰ ਕਿਸੇ ਡਾਕਟਰ ਕੋਲ ਜਾਣ ਦੀ ਜ਼ਰੂਰਤ ਨਹੀਂ, ਔਰ ਹੈ ਵੀ ਬਿਲਕੁਲ ਸਸਤਾ ਕੰਮ ਦੀ ਚੀਜ਼। ਇਹ ਨਹੀਂ ਕਿ 5-7 ਚੀਜ਼ਾਂ ਲਾਓਗੇ ਤੇ ਫਿਰ ਟੋਟਕਾ ਤਿਆਰ ਹੋਏਗਾ। ਸਿਰਫ ਇੱਕ ਚੀਜ਼ ਲੈਣੀ ਹੈ ਤੇ ਉਹਦੇ ਨਾਲ ਤੁਹਾਡਾ ਟੋਟਕਾ ਤਿਆਰ ਹੋ ਜਾਏਗਾ और अल्हम्दुलिल्लाह ਜਿਹੜਾ ਨਾ ਉਹਦੇ ਨਾਲ ਤੁਹਾਨੂੰ ਅੱਲਾਹ ਪਾਕ ਸ਼ਿਫਾ ਕਾਮਲਾ عطا ਫਰਮਾਏਗਾ। ਤੇ ਉਹ ਟੋਟਕਾ ਕਿਹੜਾ ਹੈ, ਤੁਹਾਡਾ ਟਾਈਮ ਜ਼ਿਆਦਾ ਜ਼ਾਇਆ ਨਹੀਂ ਕਰਦਾ ਤੇ ਟੋਟਕੇ ਦੀ ਤਰਫ ਆਉਂਦੇ ਆਪਾਂ। ਇਹ ਕਿ ਅਗਰ ਤੁਹਾਡੀ ਜਿਸਮ ਦੇ ਵਿੱਚ ਹਲਕਾ ਫੁਲਕਾ ਬੁਖਾਰ ਹੈ, ਜਿਸਮ ਦੇ ਵਿੱਚ ਦਰਦ ਹੈ, ਜ਼ੁਕਾਮ ਹੈ, ਖਾਂਸੀ ਹੈ ਤੇ ਹਰ ਚੀਜ਼ ਵਾਸਤੇ ਜਿਹੜਾ ਨਾ ਉਹ ਟੋਟਕਾ ਬਹੁਤ ਹੀ ਆਜ਼ਮੂਦਾ ਹੈ। ਤੇ ਉਹਦੇ ਵਾਸਤੇ ਸਭ ਤੋਂ ਪਹਿਲੇ ਆਪਾਂ ਲੈਣਾ ਕੀ ਹੈ, ਕਸਕਾਸ। ਇਹ ਖਸ਼ਖਾਸ ਇਹਨੂੰ ਕਹਿੰਦੇ ਆ ਤੇ ਇਹ ਆਪਾਂ ਲੈ ਲੈਣੀ ਹੈ। ਜ਼ਿਆਦਾ ਮਹਿੰਗੀ ਨਹੀਂ ਹੈਗੀ, ਸਿਰਫ 10 ਰੁਪਏ ਦੀ ਲੈਣੀ ਹੈ, ਕੋਈ ਮਸਲਾ ਨਹੀਂ, 10 ਰੁਪਏ ਦੀ ਲੈ ਲੈਣੀ ਹੈ, ਕੋਈ ਜ਼ਿਆਦਾ ਲੈਣ ਦੀ ਜ਼ਰੂਰਤ ਨਹੀਂ ਹੈਗੀ। ਇਹਨੂੰ ਲੈ ਲੈਣਾ ਪਹਿਲੇ, ਇਹਨੂੰ ਲੈ ਕੇ ਫਿਰ ਇਹਨੂੰ ਜਿਹੜਾ ਨਾ ਸਾਫ਼ ਕਰ ਲੈਣਾ। ਸਾਫ਼ ਕਰਨ ਤੋਂ ਬਾਅਦ ਆਪਾਂ ਇਹਨੂੰ ਕੂਣੀ ਦੇ ਵਿੱਚ ਪਾ ਕੇ ਤੇ ਆਪਾਂ ਇਹਨੂੰ ਜਿਹੜਾ ਨਾ ਧੋ ਲੈਣੇ ਆ। ਇਹਨੂੰ ਧੋ ਲੈਣਾ, ਇੱਥੋਂ ਉਤੋਂ ਪਾਣੀ ਪਾਈ ਜਾਣਾ, ਕਿਉਂਕਿ ਇਹਦੇ ਵਿੱਚ ਨਾ ਮਿੱਟੀ ਹੁੰਦੀ ਹੈ, ਮਿੱਟੀ ਸਾਰੀ ਨਿਕਲ ਜਾਏਗੀ। ਇਹਨੂੰ ਆਪਾਂ ਪਲੇਟ ਦੇ ਵਿੱਚ ਕੱਢ ਲਿਆ। ਇਹਦੀ ਆਪਾਂ ਮਕਦਾਰ ਕੀ ਲੈਣੀ ਹੈ, 1 ਚਮਚ। ਇਹ ਵੇਖ ਰਹੇ ਹੋ ਤੁਸੀਂ, ਅਗਰ ਛੋਟਾ ਚਮਚ ਹੈ ਤੇ ਤੁਸੀਂ 2 ਚਮਚ ਲੈਣੇ ਨੇ, ਅਗਰ ਵੱਡਾ ਚਮਚ ਹੈ ਫਿਰ ਤੁਸੀਂ ਸਿਰਫ 1 ਚਮਚ ਲੈਣਾ। ਇਹ 1 ਚਮਚ ਲੈ ਲਿਆ। ਲੇਕਿਨ ਉਸ ਤੋਂ ਪਹਿਲੇ ਆਪਾਂ ਕੀ ਲੈਣਾ, ਖਾਲਸ ਦੁੱਧ। ਖਾਲਸ ਦੁੱਧ ਦਾ 1 ਗਲਾਸ ਆਪਾਂ ਲੈਣਾ। ਖਾਲਸ ਦੁੱਧ ਦਾ ਲੈ ਲਿਆ, ਇਹਨੂੰ ਆਪਾਂ ਡੱਬੇ 'ਚ ਪਾ ਦੇਣਾ। ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਇਹ ਡੱਬੇ 'ਚ ਆਪਾਂ 1 ਗਲਾਸ ਦੁੱਧ ਦਾ ਪਾ ਲਿਆ। ਅਸਤਾ ਜਦੋਂ ਗਰਮ ਹੋਏਗਾ ਇਹ ਉਬਾਲੇ ਖਾਣ ਲੱਗ ਜਾਏਗਾ। ਫਿਰ ਆਪਾਂ ਜਿਹੜਾ ਨਾ 1 ਚਮਚ ਕਸਕਾਸ ਦੀ ਇਹਦੇ ਵਿੱਚ ਪਾ ਦੇਣੀ ਹੈ। ਇਹ ਦੁੱਧ ਆਪਣਾ ਜਿਹੜਾ ਨਾ ਹੁਣ ਗਰਮ ਹੋ ਗਿਆ, ਇਹਦੇ ਵਿੱਚ ਆਪਾਂ 1 ਚਮਚ ਹੁਣ ਕਸਕਾਸ ਦੀ ਪਾ ਲੈਣੀ ਹੈ। ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਇਹ ਕਸਕਾਸ ਆਪਾਂ ਇਹਦੇ ਵਿੱਚ 1 ਚਮਚ ਪਾਤੀ ਆ। ਬਿਲਕੁਲ ਆਪਾਂ ਜਿਹੜੀਆਂ ਨਾ ਇਹਦੀ ਮੱਠੀ ਕਰ ਦੇਣੀ ਹੈ। ਆਸਤਾ ਆਸਤਾ ਅੱਗ ਦੇ ਉੱਤੇ ਇਹਨੂੰ ਪੱਕਣ ਦੇਣਾ। ਇਹ ਜਿਵੇਂ ਜਿਵੇਂ ਪੱਕਦਾ ਜਾਏਗਾ ਇਹਦਾ ਕਸਕਾਸ ਦਾ ਅਸਰ ਜਿਹੜਾ ਨਾ ਦੁੱਧ ਦੇ ਵਿੱਚ ਮਿਕਸ ਹੁੰਦਾ ਜਾਏਗਾ। ਆਪਣਾ ਮਕਸਦ ਵੀ ਇਹੀ ਹੈ ਕਿ ਦੁੱਧ ਦੇ ਵਿੱਚ ਕਸਕਾਸ ਦਾ ਅਸਰ ਅੱਛੀ ਤਰ੍ਹਾਂ ਮਿਕਸ ਹੋ ਜਾਵੇ। ਇਹ ਦੁੱਧ ਆਪਣਾ ਤੇ ਕਸਕਾਸ ਆਪਣੀ ਪੱਕੀ ਜਾ ਰਹੀ ਹੈ ਤੇ ਇਹਨੂੰ ਆਪਾਂ ਪਕਾਈ ਜਾਣਾ। ਤੇ ਵਿੱਚ ਹਸਬੇ ਜ਼ਾਇਕਾ 1 ਚਮਚ ਜਿਹੜਾ ਨਾ ਆਪਾਂ ਚੀਨੀ ਦਾ ਐਡ ਕਰ ਲੈਣਾ, ਅਗਰ ਥੋੜੀ ਜਿਹੀ ਹੋਰ ਪਾ ਲੈਣਾ। 1 ਚਮਚ ਚੀਨੀ ਦਾ ਐਡ ਹੋ ਗਿਆ। ਤੁਸੀਂ ਅਗਰ ਪਾਣਾ ਚਾਹੋ ਤੁਹਾਡੀ ਆਪਣੀ ਮਰਜ਼ੀ, ਪਾਣਾ ਚਾਹੋ ਪਾ ਲਓ, ਨਹੀਂ ਪਾਣਾ ਤੇ ਤਾਂ ਵੀ ਕੋਈ ਗੱਲ ਨਹੀਂ। ਇਹ ਆਪਣਾ ਹੁਣ ਜਿਹੜਾ ਨਾ ਪੱਕ ਕੇ ਬਿਲਕੁਲ ਤਿਆਰ ਹੋ ਗਿਆ। ਆਪਾਂ ਅੱਗ ਕਰ ਦੇਣੀ ਹੈ ਬੰਦ ਹੁਣ ਤੇ ਇਹਨੂੰ ਲਾ ਲੈਣਾ ਚੁੱਲ੍ਹੇ ਤੋਂ ਥੱਲੇ। ਹੁਣ 20 ਮਿੰਟ ਤਕਰੀਬਨ ਇਹਨੂੰ ਪਕਾਇਆ ਔਰ 1 ਗਲਾਸ ਦੁੱਧ ਦਾ ਪਾਇਆ ਸੀ ਇਹਦੇ ਵਿੱਚ
ਤੇ ਪਕਾ ਕੇ ਜਿਹੜਾ ਨਾ ਅੱਛੇ ਤਰੀਕੇ ਨਾਲ ਪਕਾਇਆ ਤੇ ਤਕਰੀਬਨ 1 ਪਿਆਲੀ ਰਹਿ ਗਿਆ ਹੈ। ਤੇ ਇਹਨੂੰ ਆਪਾਂ ਹੁਣ ਐਵੇਂ ਕਰਨਾ ਹੈ ਕਿ ਪੂਣੀ ਲੈਣੀ ਹੈ। ਪੂਣੀ ਲੈ ਕੇ ਇਸ ਦੁੱਧ ਨੂੰ ਪੂਣ ਲੈਣਾ। ਬਿਸਮਿल्लाहिर्रहमानिर्रहीम। ਇਹਨੂੰ ਆਪਾਂ ਸਾਰੇ ਜਿਹੜੇ ਦੁੱਧ ਨੂੰ ਨਾ ਪੂਣ ਲੈਣਾ। ਪੂਣ ਕੇ ਤੇ ਕਸਕਾਸ ਇਹਦੇ ਵਿੱਚੋਂ ਬਿਲਕੁਲ ਅਲੱਗਾ ਹੋ ਜਾਣੀ ਹੈ ਤੇ ਦੁੱਧ ਜਿਹੜਾ ਉਹ ਅਲੱਗਾ ਹੋ ਜਾਣਾ, ਕਿਉਂਕਿ ਹੁਣ ਆਪਾਂ ਨੂੰ ਕਸਕਾਸ ਦੀ ਬਿਲਕੁਲ ਜ਼ਰੂਰਤ ਨਹੀਂ ਹੈਗੀ। ਕਸਕਾਸ ਦਾ ਸਾਰਾ ਅਸਰ ਪਕਾ ਕੇ ਇਸ ਦੁੱਧ ਦੇ ਵਿੱਚ ਸ਼ਾਮਿਲ ਹੋ ਗਿਆ ਔਰ ਆਪਣੀ ਇਹ ਰੈਸਿਪੀ ਤਿਆਰ ਹੋ ਚੁੱਕੀ ਹੈ। ਅੱਛੀ ਤਰ੍ਹਾਂ ਨਿਚੋੜ ਲੈਣਾ ਤਾਂ ਕਿ ਇਹਦਾ ਸਾਰਾ ਅਸਰ ਜਿਹੜਾ ਨਾ ਇਸ ਦੁੱਧ ਦੇ ਵਿੱਚ ਸ਼ਾਮਿਲ ਹੋ ਜਾਵੇ। ਇਹ ਆਪਣੇ ਕੋਲ ਆਪਣਾ ਨੁਸਖਾ ਜਿਹੜਾ ਤਿਆਰ ਹੋ ਗਿਆ ਤੇ ਇਹਨੂੰ ਸਿਰਫ ਔਰ ਸਿਰਫ ਇੱਕ ਦਫਾ ਪੀਣਾ ਦਿਨ ਦੇ ਵਿੱਚ, ਜ਼ਿਆਦਾ ਦਫਾ ਨਹੀਂ ਪੀਣਾ, ਸਿਰਫ ਇੱਕ ਦਫਾ ਪੀਣਾ। ਔਰ ਪੀ ਕੇ ਤੁਸੀਂ ਕੋਸ਼ਿਸ਼ ਕਰਨੀ ਹੈ ਕਿ ਤੁਸੀਂ ਘਰੋਂ ਬਾਹਰ ਨਾ ਨਿਕਲੋ, ਕਿਉਂਕਿ ਬਾਹਰ ਅਗਰ ਨਿਕਲੋਗੇ ਤੁਹਾਡੇ ਚਿਹਰੇ ਨੂੰ, ਜਿਸਮ ਨੂੰ ਹਵਾ ਪਏਗੀ। ਇਹ ਪੀਓਗੇ, ਇਹ ਪੀਣ ਨਾਲ ਤੁਹਾਡੇ ਜਿਸਮ ਨੂੰ ਹੀਟ ਆਏਗੀ। ਤੁਹਾਨੂੰ ਐਵੇਂ ਮਹਿਸੂਸ ਹੋਏਗਾ 2 ਮਿੰਟ ਕਿ ਜਿਵੇਂ ਤੁਹਾਨੂੰ ਬੁਖਾਰ ਹੋ ਰਿਹਾ, ਲੇਕਿਨ ਪਸੀਨਾ ਵੀ ਆਏਗਾ ਤੁਹਾਨੂੰ। ਤੁਸੀਂ ਲੇਟ ਜਾਣਾ ਕਮਰੇ ਦੇ ਵਿੱਚ, ਹਵਾ ਦੇ ਅੱਗੇ ਨਹੀਂ ਹੋਣਾ, ਬਿਲਕੁਲ ਲੇਟ ਜਾਣਾ ਕਮਰੇ ਦੇ ਵਿੱਚ, ਪਸੀਨਾ ਆਏਗਾ ਤੇ ਲੈਣਾ ਪਸੀਨਾ, ਬਹੁਤ ਹੀ ਅੱਛਾ ਹੈ। ਤੇ ਸਿਰਫ ਇੱਕ ਦਫਾ ਪੀਣਾ, ਉਸ ਤੋਂ ਬਾਅਦ ਜਿਹੜਾ ਨਾ ਤੁਹਾਡਾ ਬੰਦ ਨੱਕ ਜਦੋਂ ਹੋ ਜਾਂਦਾ ਤੇ ਰਾਤ ਨੂੰ ਸੌਣਾ ਬਹੁਤ ਹੀ ਮੁਸ਼ਕਲ ਹੋ ਜਾਂਦਾ, ਕਿਉਂਕਿ ਸਾਹ ਹੀ ਬਹੁਤ ਮੁਸ਼ਕਲ ਆਉਂਦਾ। ਫਿਰ ਖਾਂਸੀ, ਬੁਖਾਰ, ਹਲਕਾ ਫੁਲਕਾ ਬੁਖਾਰ ਹੈ, ਤੇਜ਼ ਬੁਖਾਰ ਹੈ, ਤੇ ਤੁਸੀਂ ਇਹ ਆਪਣੇ ਘਰ ਦੇ ਵਿੱਚ ਬਾਸਾਨੀ ਤਿਆਰ ਹੋ ਜਾਂਦਾ। ਇਹਨੂੰ ਤਿਆਰ ਕਰੋ ਔਰ ਪੀਓ, ਕਿਉਂਕਿ ਮੈਂ ਨੁਸਖਾ ਉਹ ਹੀ ਸਿਰਫ ਤਿਆਰ ਕਰਨਾ ਜਿਹੜਾ ਮੈਂ ਖੁਦ ਅਜ਼ਮਾਇਆ ਹੋਵੇ। ਤੇ ਇਹ ਮੈਂ ਖੁਦ ਅਜ਼ਮਾਇਆ ਔਰ ਇਹ ਬਹੁਤ ਹੀ ਮਾਸ਼ਾਅੱਲਾ ਅੱਛਾ ਨੁਸਖਾ ਹੈ। ਤੁਸੀਂ ਘਰ ਦੇ ਵਿੱਚ ਬੱਚੇ ਆ ਛੋਟੇ ਤੇ ਫਿਰ ਤੁਸੀਂ ਕਸਕਾਸ ਦੀ ਛੋਟੀ ਚਮਚ 1 ਪਾਣੀ ਹੈ, ਅਗਰ ਵੱਡੇ ਆ ਤੇ ਉਹਨਾਂ ਵਾਸਤੇ ਵੱਡਾ ਚਮਚ 1 ਪਾ ਲੈਣਾ। ਤੇ ਬੱਚੇ ਵੀ ਪੀਣ ਤੇ ਵੱਡੇ ਵੀ ਪੀਣ ਤੇ ਦੁਆਵਾਂ ਦੋਗੇ ਇਨਸ਼ਾਅੱਲਾ ਤੁਸੀਂ ਕਿ ਕਿਸੇ ਨੇ ਕੋਈ ਨੁਸਖਾ ਦੱਸਿਆ ਸੀ। ਤੇ ਉਮੀਦ ਹੈ ਤੁਹਾਨੂੰ ਅੱਜ ਦੀ ਵੀਡੀਓ ਚੰਗੀ ਲੱਗੀ ਹੋਵੇਗੀ। ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਿਓ, ਨਾਲ ਲੱਗੀ ਬੈਲ ਨੂੰ ਵਜਾ ਦਿਓ। ਫਿਰ ਮਿਲਾਂਗੇ ਇਨਸ਼ਾਅੱਲਾ ਅਗਲੀ ਵੀਡੀਓ ਦੇ ਵਿੱਚ। ਉਦੋਂ ਤੱਕ ਦਿਓ ਮੈਨੂੰ ਇਜਾਜ਼ਤ। ਅੱਲਾ ਹਾਫਿਜ਼।